ஃபோன் நோக்க போடாது வச்சோம். رحم اللہ من کرل سورہ فاتحہ بسم اللہ الرحمن الرحیم الحمدللہ رب العالمین الرحمن الرحیم مالک یوم الدین ایاک نعبد و ایاک نستعین اہدنا صراط المستقیم صراط الذین انعمت علیہم غیر المغضوب علیہم ولا الضالین. بسم اللہ الرحمن الرحیم. سب تو پہلے بانیاں نے محرم دے مرحومین واسطے اپنے اپنے مرحومین واسطے لاوارث مرحوم مومنین و مومنات و صدا تزم واسطے مرحومین ذاکرین علماء نواخان ماتمی اور بالخصوص ملت دے شہدا واسطے سارے مومن ایک دفعہ مشترکہ فاتحہ پڑھو چاہ. باواز بلند تر صلوات نعرہ تکبیر نعرہ رسالت نعرہ حیدری باواز بلند تر صلوات. اجازت ہے میں عقیدے دی نماز شروع کراں اگر جناب دی طبیعت اس خوشگوار موسم میں تیر و پاکیزہ ہوئے تو میں فقیر سید چند منٹ جناب دے سامنے تطہیر والے گھرانے دا ذکر کروں. اعوذ باللہ من الشیطان اللعین الرجیم بسم اللہ الرحمن الرحیم. یا علی تو ہے میرا امام ہمیشہ واسطے مومن تے منافق دی پہچان. الحمد للہ رب العالمین والعاقبۃ للمتقین وجنۃ للمؤمنین والنار للکافرین والمنافقین. بے شمار سارے بے شمار کو السلام على من كان نبيا وآدم بين الماء والتين صلوات. کافی مجمع صلوات صلوات اللہ تک پہنچے ایسی بلند تر صلوات پڑھو. سید سکلائن یا شمس المشرقائن والمغربائن نجد الحسن والحسین ابل قاسم محمد صلوات. جتنا ذوق سماعت ہے اتنی بلند تر صلوات پڑھو. نظر بات مل کندا کیا جل میں نے باؤ دت سکلائی
हाथ बुलंद करके नारे हैदरी बुझते रहो तुसा कोई दुख न देखो ए वेड़े ए वस्तियां ए आजा खाने आबाद शाद रहन जिथे शरीफां दा जिक्र होंदा मालिक तुहाडा कदम ते टुराया कबूल फरमा कबल इस दे के मैं मसाहब की इब्तदा करा एक अपील करे सा आ यकम मुहर्रम है नौ दिहाड़ा दा मेहमान अकबर दा बाबा इन्हां दिनां च तुसी जाकिर दे मोहताज ही नहीं वे गलियां च रोवो बाजारां च रोवो इन्हां मावां भैणां को टुरदा देख के रोवो और मेरिया परदादार मावां भैणां तुसां खुश नसीब हो जो तुहाडे रोवण ते पाबंदी कोनी नौ दिहाड़ा बाद ई टाइम एक भेण उसी जी दूर बह के आखसी अल्लाह जाने कोई परदेसी टुर गई है سیدت الجلیلت المخدومت المحرومت ان میرا صحابیہ سیدت النساء العالمین بی بی دی عظمت تے اکھاں بند کر کے باواز بلند ترسو घर बह के अमन दे दौर दे विच वतन प्यारा होंदे भावें जंगल ही क्यों ना होवे मुल्तान ले ओ लोग तुर वेंदन ते लफ्ज छोड़ वेंदन दर्जात बुलंद होने मेरे बाबा मरहूम दे ਉਹ ਫਰਮੇਂਦੇ ਰਹਿੰਦੇ ਨੇ ਵਤਨ ਪਿਆਰਾ ਹੁੰਦਾ ਜੇ ਕੋਈ ਰਾਹਣ ਦੇਵੇ ਤਾਂ ਮੌਲਾ ਤੁਹਾਡੇ ਵਹਿਣ ਕਬੂਲ ਫਰਮਾ ਗਲ ਬਹਿ ਕੇ ਅਮਾਨ ਦੇ ਦੌਰ ਦੇ ਵਿੱਚ ਕੀਤਾ ਲੇਖਾ ਭੇਣ ਭਰਾਏ दस कितना खर्चा है दीनों ते मैं कुड़ा सचा चान दुखिया जेरे मातमी बैठे उन्हां दे हाथ जरूर सीने त्यास पढ़दा पिया हाथ कब गए जिस दम लिखण लगे शाबेन दी पाकुरी दोए मैं दिल्ली को पेशी दरबार दीवे बच गई दीन बचा जी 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 नौकर अच्छा इजाजत रहो तो इसे बंद को बुजुर्गों ने अंदाज ही सुना जी मैं पढ़ दें ओ घर बह के मान दे दौर दे विच कीता लेखा भे ਜਿਨ੍ਹਾਂ ਦੇ ਹੱਥ ਖੁੱਲੇ ਸੀਨੇ ਦੇ ਆਸ ਦਸ ਕਿਤਨਾ ਖਰਚਾ ਏ ਓ ਦੀਨ ਉਤੇ ਮੈਂ ਕੁੜਾ ਸਜਾ ਚਨੇ ਓ ਜਵਾਨੋ ਓ ਗੈਰਤਮੰਦੋ ਹੱਥ ਕੰਬ ਗਏ ਜਿਸ ਦਮ ਲਿਖਣ ਲੱਗੇ ਸਾਭੇ ਦੀਪਾ ਜਦੇ ਹੱਥ ਖੁੱਲ੍ਹਣ ਸੀਨੇ ਤੇ ਆਸ ਮੈਂ ਦਿਲ ਕੋ ਪੇਸ਼ੀ ਆ ਦਰ
ਮੇਰੀ ਲਿਖ ਪੈਸੀ ਵੇ ਦਰਬਾਰ ਦੀ ਵੀਰਨ ਜਿਵੇਂ ਬਚਦੇ ਦੀ ਸੋਹਣੀ ਮੁਕਾਨ ਚ ਦਿੱਤੀ ਹੈ ਤੁਸਾਂ ਨਾਨੇ ਦੇ ਰੋਜ਼ੇ ਤੇ ਕੁਰਾਨ ਬੈਠਾ ਪੜ੍ਹਦਾ ਹਾਈ ਕਿਉਂਕਿ ਤ੍ਰੈ ਤੂੰ ਸ਼ਾਦ ਤੋਂ ਸ਼ੁਰੂ ਥੀਵਣੀ ਹੈ ਵਲੀਦ ਕਮੀਨੇ ਦਾ ਸਿਪਾਹੀ ਆਏ ਸਾਰੇ ਬੇਸ਼ੁਮਾਰ ਹੁਸੈਨ ਵਲੀਦ ਦਰਬਾਰ ਚ ਯਾਦ ਕੀਤੀ ਸਹੀ ਹਾਲਾਤ ਹੈ ਤੂੰ ਟੁਰ ਵੰਜ ਮੈਂ ਆਵੈ ਸਾਂ ਮੇਰੇ ਲਫਜ਼ਾਂ ਨਾਲ ਸਫ਼ਰ ਕਰਿਆ ਵੇ ਸਿਆਣਾ ਮਜਮੇ ਤੂੰ ਟੁਰ ਵੰਜ ਮੈਂ ਆਵੈ ਸਾਂ ਇਵੇਂ ਟੁਰੇ ਚਾਰ ਕਦਮ ਚਾਈਨਸ ਪਿੱਛਾ ਲੈ ਕੇ ਆਦਾ ਹੁਸੈਨ ਵਲੀਦ ਪੀ ਆਦੇ ਦਰਬਾਰ ਚ ਕੱਲਾ ਆਵੇ ਜਿਹੜੇ ਲਫਜ਼ਾਂ ਦੇ ਖਰੀਦਦਾਰ ਬੈਠੇ ਹੋ ਤੇਰੇ ਨਾਲ ਕੋਈ ਭਾਂਜਾ ਭਤੀਜਾ ਨਾ ਹੋਵੇ ਬਿਰਾ ਨਾਲ ਨਾ ਹੋਵੇ ਜਿਹੜੇ ਬਹਿਣੀ ਦੇ ਬਿਰਾ ਬੈਠੇ ਹੋ ਜਾਂ ਬਿਰਾਵਾਂ ਦੀਆਂ ਬਹਿਣਾਂ ਸੁਣਦੀਆਂ ਬੈਠੀਆਂ ਸਹੀ ਆਦਾ ਦੇ ਉੱਚਾ ਨਾ ਬੋਲ ਮੱਤ ਤੇਰੀ ਆਵਾਜ਼ ਮੇਰੀ ਬਹਿਣ ਸੁਣ ਸ਼ਾਬਾਸ਼ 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 ਕਿਆ ਬਾਤ ਹੈ ਉੱਚਾ ਨਾ ਬੋਲ ਇਵੇਂ ਟਿਕ ਟਿਕ ਕਰੋ ਮੁਤਹਮਿਲ ਮੱਤ ਤੇਰੀ ਆਵਾਜ਼ ਮੇਰੀ ਬਹਿਣ ਬਾਬੇ ਨੂੰ ਫਰਮੈਂਦਰ ਆਉਂਦੇ ਹਨ ਬਿਰਾ ਹਸਨ ਦੀ ਸ਼ਹਾਦਤ ਦੇ ਬਾਅਦ ਇਤਨਾ ਡਰ ਗਈ ਹਈ ਹੁਸੈਨ ਕੋ ਕੱਲਾ ਨਹੀਂ ਵੰਜਣ ਦਿੰਦੀ ਜੇ ਬਾਮਰ ਮਜਬੂਰੀ ਹੁਸੈਨ ਕੋ ਵੰਜਣੀ ਪਵਿਆ ਦਰਵਾਜ਼ੇ ਤੱਕ ਨਾਲ ਛੋੜਾ ਨਾ ਦੀ ਗਈ ਜਿਹੜੇ ਜ਼ਬਾਨ ਰੱਖਦੇ ਹੋਏ ਹਾਇ ਕਰ ਛੋੜਿਆ ਜਿਤਨੇ ਤੱਕ ਹੁਸੈਨ ਨਾ ਵੱਲਿਆ ਉਵੇਂ ਖੜੀ ਰਹਿੰਦੀ ਹੈ ਅੱਲਮਾਨ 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 ਕਿਆ ਬਾਤ ਹੈ ਇਵੇਂ ਗੱਲ ਸੁਣੀ ਸੀ ਨਾ ਹੱਕਲ ਮਾਰੀ ਸੋ ਬੇਣ ਮਰ ਵਣੀ ਤੂੰ ਕਿ ਕੁਪਿਆ ਦੇ ਵੰਜ ਤੇ ਮੈਂ ਕੱਲਾ ਸਾਂ ਇਹ ਪਹਿਲੇ ਭਾਈ ਤੂੰ ਗਿਣ ਕੇ ਤੇ ਆਖਰੀ ਬੰਦੇ ਤੱਕ ਹਰ ਮੂਮੈਂਟ ਦੇ ਚਿਹਰੇ ਤੇ ਮੇਰੀ ਨਿਗਾਹ ਹੈ ਤੈਂ ਜੈ ਭਿਰਾ ਕੋ ਮੈਂ ਜੈ ਭੇਣ ਕੱਲਾ ਵੰਜਣ ਦੇ ਸਾਂ ਪੱਥਰ ਦਿਲ ਦਾ ਮੈਂ ਜਾ ਮੈਨੀ ਜਿਹੜਾ ਮੁਕਾਣੀ ਬਣ ਗਿਆ ਬੈਠੇ ਇਹ ਗੱਲ ਕਰਕੇ ਉਬਾਲੇ ਕਦਮ ਚਾਹ ਕੇ ਹੁਸੈਨ ਦਾ ਦਾਮਨ ਨਪਸ ਮੈਂ ਸਮੇਂ ਜਿਤਨੇ ਗਾਜ਼ੀ ਸ਼ਹਿਨਸ਼ਾਹ ਦੇ ਮੁਰੀਦ ਬੈਠੇ ਹੋ ਇੱਕ ਦਫ਼ਾ ਹੱਥ ਖੜਾ ਕਰਾਏ ਮੈਂ ਗਵਾਹੀ ਮੰਗਦਾ ਸਾਰੇ ਗਾਜ਼ੀ ਦੇ ਮੁਰੀਦ ਸਾਰੇ ਗਾਜ਼ੀ ਦੇ ਮੁਰੀਦ ਇਵੇਂ ਦਾਮਨ ਨਪਸ ਇਹ ਭਰੇ ਮਜਮੇ 'ਚ ਕੋਈ ਉੱਠੀ ਕਿ ਮੈਂ ਫਕੀਰ ਸਈਦ ਦਾ ਦਾਮਨ ਨੱਪੇ ਦੇਖ ਸੀ ਮੈਰੋ ਨਾ ਆ ਮੇਰੇ ਸਰ 'ਤੇ ਕੁਰਾਨ ਰੱਖ ਇਤਨਾ ਮਾਣ ਹੈ ਅਲੀ ਦੀ ਧੀ ਕੋ ਅੱਬਾਸ 'ਤੇ ਦਾਮਨ ਹੁਸੈਨ ਦਾ ਨੱਪੀ ਖੜੀ ਹੈ ਦੀ ਅੱਬਾਸ ਦੇ ਦਰ 'ਤੇ ਦਾਮਨ ਹੁਸੈਨ ਦਾ ਦੀਦ ਅੱਬਾਸ ਦੇ ਦਰ ਤੇ ਇਹੋ ਮੰਜ਼ਰ ਕਹਿ ਡਿੱਠੇ ਫਜ਼ਲ ਦੀ ਅੰਬੜੀ ਅੱਬਾਸ ਦੀ ਜ਼ੌਜਾ ਅੱਬਾਸ ਦੇ ਹਰਮ ਉਬਾਲੇ ਕਦਮ ਚਾ ਕੇ ਆਈਏ ਆਪਣੇ ਖੈਮੇ 'ਚ ਡਿੱਠਾ ਅੱਬਾਸ ਫਜ਼ਲ ਕੋ ਪਿਆਰ ਪਿਆ ਕਰਨ ਵਾਰਿਸ ਕੋ ਕੁਝ ਨਹੀਂ ਸੀ ਆਖਾ ਮਿੱਟੀ 'ਤੇ ਬਹਿ ਕੇ ਰੋਣੇ ਸ਼ੁਰੂ ਕੀਤਾ ਸੀ ਅੱਬਾਸ ਸਾਡੇ ਮੈਡੇ ਜੀ ਨੇ ਮਿੱਟੀ 'ਤੇ ਹਾਂ ਅੱਬਾਸ ਤੂੰ ਜੀਂਦਾ ਅੱਬਾਸ ਸਾਡੇ ਜੀਂਦਾ ਨਾ ਆਦੀ ਤੂੰ ਜੀਂਦਾ ਨਾ ਬਾਹਰ ਵੰਜ ਤਾਂ ਦੇਖ ਮੈਂ ਆਦਰ ਆਉਂਦਾ ਜਿਹੜਾ ਹੁਸੈਨ ਦੇ ਟੁਰਨ 'ਤੇ ਨਹੀਂ ਰੋਂਦਾ ਹੁਸੈਨ ਦੇ ਕੁਸਣ 'ਤੇ ਨਹੀਂ ਰੋਂਦਾ ਕਿਆਮਤ ਬਰਪ ਹੋ ਗਈ ਅੱਬਾਸ ਸਾਡੇ ਹੋਇਆ ਕਿਆ ਹੈ ਅਦੀ ਵੰਜ ਦੇਖ ਬਿਰਾ ਕਿ ਨਹੀਂ ਵਹਿੰਦੇ ਭੇਣ ਵੰਜਣ ਨਹੀਂ ਦਿੰਦੀ ਦਮਨ ਉਹਦਾ ਨੱਪੀ ਖੜੀ ਹੈ ਮਾਣ ਤੇਰੇ ਤੇ ਦੀਦ ਤੇਰੇ ਦਰਦ ਲਈ ਹੁਣ ਮੈਂ ਹੱਥਾਂ ਦੀ ਜ਼ਿਆਰਤ ਕਰਿਆ ਸੋ ਹੱਥ ਕਿਤਨੇ ਜਿਹੜੇ ਸ਼ਬੀਰ ਖਲਕ ਮਾਤਮ ਕਿਤੇ ਕਿਤਨ ਹੱਥ ਖੁੱਲ੍ਹੇ ਰੱਖੇ ਵਾਹਿਦ ਜਰਨੈਲ ਹੈ ਅੱਲਾ ਦੀ ਪੂਰੀ ਕਾਇਨਾਤ 'ਚ ਅੱਬਾਸ ਜੇ ਕੋਈ ਫੌਜ ਇਕੱਠੀ ਕਰਨ ਵਾਸਤੇ ਕੋਈ ਕੰਮ ਨਹੀਂ ਕਰਨਾ ਪਾਉਂਦਾ ਉਬਾਲਾ ਕਦਮ ਧਰਤੀ 'ਤੇ ਰੱਖਿਆ ਜ਼ਮੀਨ ਹਲਾ ਵੇਖਾਂਦੀ
ਤਾਂ ਕੁਛ ਐਸ ਸਮਝ ਨਹੀਂ ਆਈ। ਅਬਾਸ ਜਲਦੀ ਨਾਲ ਉੱਠੀ ਕੇ ਉਬਾਲਾ ਕਦਮ ਧਰਤੀ 'ਤੇ ਰੱਖੇ, ਪਹਿਲਾ ਕਦਮ ਧਰਤੀ 'ਤੇ ਆਇਆ, ਜ਼ਮੀਨ ਹਲਾ ਵੇਖਾ ਦੇ। 5 ਤਲਵਾਰਾਂ ਨਿਆਮ ਵਿੱਚੋਂ ਨਿਕਲੀਆਂ, ਮੇਰੀ ਸਹਿਣ ਦੀ ਕਹਿਣ ਦੀ ਸ਼ਮਸ਼ੀਰ 'ਤੇ ਤੱਕ ਨਹੀਂ ਪਈ। ਜਿਹੜਾ ਪਈ ਸੀ ਨਾ ਪਿਓ ਦੀ ਤਸਵੀਰ 'ਤੇ ਨਿਗਾਹ, ਵਿਰਾਰ ਦਾ ਦਾਮਨ ਛੋੜ ਕੇ ਆਦੀਏ, ਹੁਣ ਲੰਘਾ ਵੰਜ ਉਹ ਆ ਗਈ ਹੈ। ਇਹ ਸੋਹਣੇ ਹੱਥੀ ਮੇਰੇ ਕਬਰੇ ਹੁਸੈਨ ਦੇ ਆ ਗਏ। ਮੈਂ ਰਾਜ਼ੀ ਹਾਂ, ਮੈਂ ਅੱਲਾ ਤੁਹਾਡੇ ਤੇ ਰਾਜ਼ੀ, ਹੁਸੈਨ ਦੀ ਰੱਖਣੀ ਬਸ ਵਾਲੀ ਬਾਤ ਤੁਹਾਡੇ ਤੇ ਰਾਜ਼ੀ। ਕਿਆ ਬਾਤ ਹੈ, ਹੁਣ ਲੱਗਾ ਵੰਜ ਉਹ ਆ ਗਈ ਹੈ। ਹੁਣ ਲੱਗਾ ਵੰਜ, ਮੈਂ ਭੁੱਲ ਨਾ ਗਿਆ ਤੁਹਾਡੇ ਚਿਹਰਿਆਂ ਦੀ ਜ਼ਿਆਰਤ ਕਰਨ ਦਾ ਖਣਾ। ਲੱਗਾ ਵੰਜ ਉਹ ਆ ਗਈ ਹੈ, ਉਹ ਆ ਗਈ ਹੈ ਜਿਹਦੇ ਆਸਰੇ 'ਤੇ ਮੈਂ ਪੰਧ ਕਰਨ। ਇਹਨਾਂ ਜੁਮਲਾ ਤੋਂ ਪਹਿਲੇ ਸਹਿਣ ਦਿਲ 'ਚ ਲਾਭ ਹੈ ਜੁਮਲੇ। ਬਾਬੇ ਹੋਣਾ ਫਰਮੈਂਦਨ, ਮਾਵਾਂ ਚੰਗੀਆਂ ਹੋਣ ਤਾਂ ਪੁੱਤਰ ਅਬਾਸ ਦੇ। ਹਾਂ, ਅਬਾਸ ਮੇਰੇ ਕਰੀਬ ਆ, ਅਬਾਸ ਕਰੀਬ ਹੈ। ਬੀਬੀ ਆਦੀ ਮੈਂ ਡੋਡੇਖ, ਅਬਾਸ ਪੈਰਾਂ ਤੋਂ ਡੇਤੇ। ਬੀਬੀ ਆਦੀ ਮੈਂ ਡੋਡੇਖ, ਨਿਗਾਹਾਂ ਜ਼ਮੀਨ 'ਤੇ ਨਾ ਆਦੇ ਸਹਿਣ ਅੱਗੇ ਕਰੀ ਡਿੱਠਮ। ਮੈਂ ਤਾਂ ਡਿੱਠੇ ਹੀ ਬਹਿਣ ਬਿਰਾ ਦੇ ਪੈਰਾਂ ਦੇ ਨਾ ਸਾਰੀ ਦਿਨ। ਅਬਾਸ ਚਲੋ ਮੈਰੋ ਨੇੜੇ ਦਾ, ਹੁਸੈਨ ਦਾ ਤਾਂ ਦੇਖ ਹੱਥ ਖੁੱਲ੍ਹੇ ਰੱਖਿਆ ਬਈ, ਗੱਲ ਆ ਗਈ ਹੈ ਮਤਮ ਅਲੀ। ਅਬਾਸ ਡਿੱਠੇ ਪੈਰਾਂ ਤੋਂ ਡਿੱਠਸ, ਬੀਬੀ ਆਦੀ ਪੈਰਾਂ ਤੋਂ ਡਿੱਠੇ ਹੀ, ਹੁਣ ਸਰ ਤੋਂ ਦੇਖ। ਅਬਾਸ ਡਿੱਠੇ, ਬੀਬੀ ਆਦੀ ਸਰ ਤੋਂ ਡਿੱਠੇ ਹੀ, ਵਲਾ ਪੈਰਾਂ ਤੋਂ ਦੇਖ, ਸਰ ਤੋਂ ਦੇਖ, ਪੈਰਾਂ ਤੋਂ ਗਿਣ ਕੇ ਸਰ, ਸਰ ਤੋਂ ਗਿਣ ਕੇ ਪੈਰਾਂ ਤੱਕ, ਬੇਦਾਗ ਡੇਂਦੀ ਪਈਆਂ, ਬੇਦਾਗ ਘਨਸਾਂ। ਮਾਤਮੀ ਦਾ ਹੱਥ ਜ਼ਰੂਰ ਕਬਰੇ ਹੁਸੈਨ 'ਤੇ ਆਸੀ, ਕਦਮਾਂ 'ਤੇ ਮੱਥਾ ਮਾਰ ਕੇ ਆਦੇ, ਮਾਂ ਦੀ ਕਬਰ ਦਾ ਮੂੰਹ ਕਰਕੇ ਵਾਅਦਾ ਕਰ, ਸਾਰੀ ਜ਼ਿੰਦਗੀ ਇਵੇਂ ਆਸੇ। ਸ਼ਾਬਾਸ਼ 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 ਸ਼ਾਬਾਸ਼, ਕਿਆ ਬਾਤ ਯਾਰ, ਸਿਆਣਿਆਂ ਦਾ ਆਧਾਰ ਬੈਠਾ। ਮੈਂ ਨੌਕਰਾਂ ਬੜੇ ਹੌਸਲੇ ਨਾਲ, ਬੜੇ ਹੌਸਲੇ ਨਾਲ, ਮੈਂ ਝੋਲੀ 'ਚ ਹੀ ਖੜਾ ਬਾਬਾ, ਸਿਵਾਏ ਗਮੇ ਸ਼ਬੀਰ ਦਾ ਦੁਨੀਆਂ ਦੇ ਕੋਲ, ਸਾਰੀ ਜ਼ਿੰਦਗੀ ਮੈਂ ਅਕਸੇ। ਅੱਜ ਤੂੰ ਵਾਅਦਾ ਚੱਕਰ, ਵੱਤ ਨੌਕਰ ਦਾ ਵਾਅਦਾ ਸੁਣ, ਸਾਰੀ ਜ਼ਿੰਦਗੀ ਤੇਰੇ ਭਰਾ ਦੇ ਵਾਲ ਦੇ ਕਰੀਬੀ ਦੁਸ਼ਮਣ ਗੁਨਾ ਹੁੰਦੇ ਸੀ। ਮੈਂ ਕੁੱਪਾ ਬੰਦ ਨਾ ਕਰਾਏ, ਬੀਬੀ ਆਦੀ ਬੇਸ਼ੱਕ ਵੰਜ ਹੁਸੈਨ, ਬੇਸ਼ੱਕ ਵੰਜ, ਲੇਕਿਨ ਇਤਨਾ ਜ਼ਹਿਨ 'ਚ ਰੱਖ ਕੇ ਵੰਜ, ਤੂੰ ਵਹਿੰਦਾ ਪੇ, ਮੈਂ ਖੜੀ ਹਾਂ, ਜਿਤਨੇ ਤੱਕ ਨਵਲ ਸੇ ਮੈਂ ਖੜੀ ਰਾਸਾਂ। ਆਜ਼ਾਦਾਰ ਦੀ ਸ਼ਾਨ ਹੈ ਜੋ ਹੱਥ ਕਬਰੇ ਹੁਸੈਨ 'ਤੇ ਆਸੀ, ਇਵੇਂ ਹਸਰਤ ਭਰੀਆਂ ਨਿਗਾਹਾਂ ਦੇਖ ਕੇ ਫਰਮੈਂਦਨ, ਖੜੀ ਰਾਵੇ ਆ ਥੱਕ ਨਾ ਪੋਸੇ। ਬੀਬੀ ਆਦੀ ਅਨਰੂਆ, ਤੇਰੀ ਉਬਾਲੀ ਟੋਰ ਦੇਖ ਕੇ ਸਮਝ ਗਈਆਂ, ਮੇਰੇ ਖੜਨ ਦੀ ਮੌਸਮ ਆ ਗਈ ਹੈ। ਹਾਏ ਹਾਏ, ਕਿਆ ਬਾਤ ਹੈ ਯਾਰ, ਜਵਾਨੀ ਜਵਾਨੀ ਅਮਾਣ, ਜਵਾਨੀ ਅਮਾਣ, ਜਵਾਨੀ, ਕਿਆ ਬਾਤ। ਬਹਿਰੈਣ ਘਰ ਦੇ ਬਹਿਰੈਣ, ਤਰਤੀਬ ਕਿਹੜੀ ਹੈ ਦੱਸਾਂ। ਸਜੂ ਸਜਾ ਦੇ ਖੱਬੂ ਅਕਬਰ ਕਾਸਿਮ ਅਤੇ ਅਲਮਾ ਵਾਲੇ ਦੀ ਰੂਟੀਨ ਆਈ, ਬਰਾਬਰ ਨਹੀਂ ਤੁਰਦਾ, ਪਿੱਛੋਂ ਤੁਰਦਾ ਹੈ, ਪਿੱਛੋਂ ਜਿਵੇਂ ਨੌਕਰ ਤੁਰਦੇ ਨੇ, ਦੁੱਧ ਦਾ ਅਸਰ ਇਹਨੂੰ ਯਾਰ ਦੱਸੀ, ਇਵੇਂ ਕੰਡ ਪਿੱਛੋਂ ਬਿਸਪੋ, ਇਵੇਂ ਤੁਰਦੇ ਆਉਂਦੇ ਨਾ। ਅਬਾਸ ਦੀ ਆਦਤ ਆਈ, ਤੁਰਦੇ ਹੀ ਪਿੱਛੋਂ ਆਈ ਤਾਂ ਨਿਗਾਹਾਂ ਜ਼ਮੀਨ ਦੋ ਹੋਣੀਆਂ। ਇਸੇ ਵਾਸਤੇ ਜ਼ਮੀਨ ਲਹਾਉਂਦੀਆਂ ਮੁਲਤਾਨ ਦੇ ਆ, ਜਿਸ ਜਿੱਥੇ ਆਜ਼ਾਦਾਰ ਹੈ ਬੈਠੇ ਹੋ, ਕੋਸ਼ਿਸ਼ ਹੁੰਦੀ ਹੈ ਜਿੱਥਾਂ ਸਰਦਾਰ ਦੇ ਕਦਮ ਮੇਰੇ ਪੈਰ ਨਾ ਆਵਣ, ਇਵੇਂ ਟੁਰਦੇ ਆਉਂਦੇ ਨਾ। ਅਬਾਸ ਡਿੱਠੇ, ਜ਼ਮੀਨ ਪੁੱਸਦੀ ਆਉਂਦੀ ਹੈ, ਆਸਮਾਨ ਤੋਂ ਡਿੱਠਸ, ਨਾ ਬੂੰਦਾ ਬਾਂਦੀ ਨਾ ਬਾਰਿਸ਼, ਸਮਝ ਗਏ ਖੈਰ ਕੋਨੀ, ਮੇਰਾ ਸਰਦਾਰ ਰੋਂਦਾ ਵਰਦਾ। ਇਵੇਂ ਉਬਾਲੇ ਕਦਮ ਚਾ ਕੇ ਕਰੀਬ ਆ ਕੇ ਹੱਥ ਬੰਨ ਕੇ ਆਦੇ, ਮੌਲਾ ਨੌਕਰ ਦੇ ਜੀਨੇ ਤਾਂ ਨਰੋ ਕੀ ਆਖਸ,
ਨੌਕਰ ਦੇ ਜਿੰਦੇ ਫਰਮਾਉਂਦੇ ਨੇ ਅਬਾਸ ਮੈਂ ਕਬਰ 'ਚ ਹੀ ਰੋਸਾਂ, ਮੈਂ ਹਸ਼ਰ 'ਚ ਹੀ ਰੋਸਾਂ। ਉਹ ਮੌਲਾ ਦੁੱਖ ਕਿਹੜਾ ਰੋਂਦਾ ਵੇ? ਫਰਮਾਉਂਦੇ ਨੇ ਡੇਦਾ ਖੜਾ ਵੇ ਨਾ ਤੇਰੀ ਮੌਜੂਦਗੀ 'ਚ ਮੈਂ ਕੋਈ ਬਾਹਰ ਨਹੀਂ ਆਉਣ ਦਿੰਦੀ। ਅੱਲਾ ਜਾਣੇ ਆਪ ਕੱਲੀ ਕਿਵੇਂ ਵੈਸੇ ਤੂੰ ਨਾਲ ਖੜਾ ਵੇ ਮੈਂ ਕੋਈ ਨਹੀਂ ਆਉਣ ਦਿੰਦੀ। ਅੱਲਾ ਜਾਣੇ ਸ਼ਰਾਬੀਆਂ ਦੇ ਮਜੂਏ ਗਲੀ ਕਿਵੇਂ ਵੈਸੇ। ਸ਼ਾਬਾਸ਼ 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 ਸ਼ਾਬਾਸ਼। ਅਬਾਸੀਆਂ ਔਖੇ ਪੰਦ ਕਰਨੇ ਪਹੁੰਚੇ ਦਰਬਾਰ ਤੇ ਫਰਮਾਇਦਨ ਰੁਕ ਵੰਜੋ ਅਕਬਰ ਕਾਸਿਮ ਅਬਾਸ ਇੱਥੇ ਹੀ ਰੁਕ ਵੰਜੋ। ਅਬਾਸ ਸਾਡੇ ਮੌਲਾ ਉਹ ਕਿਉਂ? ਫਰਮਾਇਦਨ ਮੈਂ ਵਾਅਦਾ ਕੀਤਾ ਮੈਂ ਕੱਲਾ ਸਾਂ, ਮੈਂ ਕੱਲਾ ਸਾਂ, ਮੈਂ ਆਪਣੇ ਵਾਲਿਦ ਬਜ਼ੁਰਗਵਾਰ ਕੋਲ ਗਾਜ਼ੀ ਸ਼ਹਿਨਸ਼ਾਹ ਦੇ ਵਫਾਤ ਤੇ ਢੇਰ ਮਜਲਸਾਂ ਸੁਣੀ ਹਨ, ਲੇਕਿਨ ਇਸ ਤੋਂ ਵੱਡੀ ਵਫਾ ਦਾ ਜੁਮਲਾ ਨਹੀਂ ਦੇ ਰਿਹਾ ਤੁਹਾਡੀ ਝੋਲੀਆਂ 'ਚ ਪਾਉਣ ਲੱਗਾ ਜੇ ਵਸੂਲ ਕਰੋ ਤਾਂ। ਅਦਨ ਮੌਲਾ ਕਿਹੜਾ ਵਾਅਦਾ? ਸਈਆ ਦਾਦੇ ਮੈਂ ਵਾਅਦਾ ਕੀਤਾ ਦਰਬਾਰ 'ਚ ਇਕੱਲਾ ਆਸਾਂ, ਮੇਰੇ ਨਾਲ ਭਰਾ ਨਾ ਹੋ ਸੀ, ਭਾਂਜਾ ਨਾ ਹੋ ਸੀ, ਭਤੀਜਾ ਨਾ ਹੋ ਸੀ, ਇਵੇਂ ਖੁਸ਼ ਥੀ ਗਏ। ਅਦ ਹੈ ਮੌਲਾ ਇਹ ਵਾਅਦਾ ਕੀਤਾ ਵੇ ਨਾ ਜੋ ਭਰਾ ਨਾ ਹੋ ਸੀ, ਇਹ ਤਾਂ ਨਹੀਂ ਵੀ ਆਖਾ ਜੋ ਮੇਰੇ ਨਾਲ ਨੌਕਰੀ ਕੋ ਨਾ ਹੋ ਸੀ। ਤੂੰ ਬਸ ਕੁਰਸੀ ਤੇ ਮੁਹੰਮਦ ਬਣ ਕੇ, ਮੈਂ ਅਲੀ ਬਣ ਕੇ ਮਿੱਟੀ ਤੇ ਬਸ ਹਾਂ। ਤੇਰੀ ਨਾ ਲੈਣ ਪੈਸਾਂ ਝੋਲੀ 'ਚ ਆਪਣੀ ਅਬਾਹ ਨਾਲ ਤੇਰੀ ਨਾ ਲੈਣ ਸਾਫ਼ ਕਰੇ ਸਾਂ। ਇਹਨਾਂ ਦਰਬਾਰੀਆਂ ਕੋ ਪਤਾ ਲੱਗ ਨਾ ਵੇ ਸੀ ਜਿਹੜਾ ਕੁਰਸੀ ਤੇ ਬੈਠਾ ਸਰਦਾਰ ਹੈ, ਹਾਏ ਜਿਹੜਾ ਮਿੱਟੀ ਤੇ ਬਹਿ ਕੇ ਨਾ ਲੈਣ ਸਾਫ਼ ਕਰੇ। ਠੱਡਾ ਸਾਹ ਭਰ ਕੇ ਫਰਮਾਉਂਦੇ ਨੇ ਤੇਰੀ ਵਫਾ ਦਾ ਸਦਕੇ ਅਬਾਸ, ਇਹ ਵਫਾ ਹੈ ਤੇਰੀ ਰੁੱਧ ਦਾ ਅਸਰ ਹੈ, ਲੇਕਿਨ ਜ਼ਮਾਨਾ ਤਾਂ ਜਾਣਦੇ ਤੂੰ ਹੀ ਅਲੀ ਦਾ ਪੁੱਤਰ ਹੈ ਅਤੇ ਮੈਂ ਹੀ ਅਲੀ ਦਾ ਪੁੱਤਰ। ਅਦੇ ਮੌਲਾ ਮੇਰੀ ਤਾਂ ਮਜਬੂਰੀ ਹੈ, ਹੁਸੈਨ ਅਦੇ ਕਿਹੜੀ ਮਜਬੂਰੀ? ਅਦੇ ਮੌਲਾ ਦੇ ਦਿਨ ਆਵੇ ਖੜੇ ਮੈਂ ਕੋ ਵਲਾ ਵਲਾ ਦੀਏ ਸਰ ਤੂੰ ਗਿਣ ਕੇ ਪੈਰਾਂ ਤੱਕ ਦੇਖ, ਥੱਕੇ ਬੰਦੇ ਦਾ ਮੈਂ ਜਾਮਿਨ ਨਹੀਂ, ਪੈਰਾਂ ਤੂੰ ਗਿਣ ਕੇ ਸਰ ਤੱਕ ਦੇਖ। ਬੇਦਾਗ ਦੇਂਦੀ ਪਈਆਂ ਬੇਦਾਗ ਗਿਣਸਾਂ, ਮੌਲਾ ਕੁਝ ਹੋ ਗਿਆ ਮੈਂ ਅੱਕ ਆਜ਼ਾਦੀ ਕੋ ਕਿਹੜਾ ਮੂੰਹ ਲਿਖੇ ਸੀ। ਫਰਮਾਇਦਨ ਇਸੇ ਗੱਲ ਦਾ ਖੌਫ ਹੀ ਨਾ, ਇੱਥੇ ਹੀ ਖੜੋ ਥੀ ਮੈਂ ਇਮਾਮ ਹੋ ਕੇ ਮਿੰਨਤ ਪਿਆ ਕਰਦਾ। ਹਾਂ ਅਗਰ ਕੁਝ ਹੋਣ ਲੱਗਾ ਮੈਂ ਤਕਬੀਰ ਦੀ ਆਵਾਜ਼ ਬੁਲੰਦ ਕਰੇ ਸੀ। ਖੈਬਰ ਸ਼ਿਕਨ ਦਾ ਪੁੱਤਰ ਇਹ ਦਰਵਾਜ਼ਾ ਖੈਬਰ ਤੂੰ ਢੇਰ ਵਜ਼ਨੀ ਤਾਂ ਨਹੀਂ ਨਾ, ਬਸ ਬੇਸ਼ੱਕ ਅੰਦਰ ਲਗਾ ਸ਼ਰੀਫੋ ਪਹੁੰਚੇ ਕੌਣ ਬਾਬਾ ਬੁਲਾ ਕੌਣ ਬਾਬਾ ਹਾਂ ਤਵਜੋ ਬਾਬਾ ਮੈਂ ਸਾਹਿਬ ਕੋਸ਼ਿਸ਼ ਕੀਤੀ ਕਰੋ ਨਾ ਆਉਣ ਦੀ ਤਾਂ ਕਰੋ ਅੱਗਾ ਕਿਉਂਕਿ ਮੈਂ ਸਾਹਿਬ ਦੀ ਇੱਕ ਤਾਰ ਆਉਂਦੀ ਜਿਹੜੀ ਤੁਰਕੇ ਨੇ ਦਰਬਾਰ 'ਚ ਪਹੁੰਚੇ ਨੇ ਇੱਕ ਕਮੀਨੇ ਸੁਨਹਿਰੀ ਕੁਰਸੀ ਪੇਸ਼ ਕੀਤੀ ਖਤ ਚੈਸ ਇਵੇਂ ਦੇਵਣ ਦਾ ਇਰਾਦਾ ਕੀਤਾ ਸਈਆ ਦਾਦਾ ਇਹਦੇ ਦੇਵਣ ਦੀ ਕੋਈ ਲੋੜ ਨਹੀਂ ਹੁਣ ਮੈਂ ਹਾਂ ਦੁੱਖ ਸੀ ਜੋ ਆਪਣੇ ਬਜ਼ੁਰਗ ਦਾ ਕੀਮਤ ਜੁਮਲਾ ਅਦਾ ਕੀਤਾ ਤੁਸੀਂ ਹਾਏ ਨਾ ਕੀਤੀ ਇਹਦੇ ਦੇਵਣ ਦੀ ਕੋਈ ਲੋੜ ਨਹੀਂ ਇਹ ਲਿਖੀਂਦਾ ਰੇ ਮੈਂ ਭਾਈਵਾਲ ਨਾਲ ਮਸ਼ਵਰੇ ਕਰਾਂਦਾ ਰੇ ਨਹੀਂ ਸਮਝ ਆਈ ਕੌਣ ਹੈ ਹੁਸੈਨ ਦੀ ਭਾਈਵਾਲ ਹੈ ਭੈਣ ਉਹ ਭੈਣ ਜਿਹਦੇ ਬਾਰੇ ਬਾਬੇ ਹੋਣਾ ਫਰਮਾਉਂਦੇ ਨੇ ਅੱਲਾ ਕਾਇਨਾਤ ਵਿੱਚ ਕਿਸੇ ਨਬੀ ਕੋ ਇਤਨੀ ਜੁਰਾਤ ਅਲਾ ਬਿਰਾ ਨਹੀਂ ਦਿੱਤਾ ਜਿਤਨੇ ਬੁਲੰਦ ਹੌਸਲੇ ਵਾਲੀ ਹੁਸੈਨ ਕੋ ਬਹਿਣ ਦਾ। ਸ਼ਾਬਾਸ਼ ਸ਼ਾਬਾਸ਼ ਸੋਹਣੀ ਕਦਰ ਮੁਹਾਫਜ਼ਾ ਇਮਾਮਤ ਸ਼ਰੀਕਤ ਅਲ ਹੁਸੈਨ ਅੱਧ ਦੀ ਭਾਈਵਾਲ ਬਹਿਣ ਇਹ ਲਿਖੀਂਦਾ ਰੇ ਮੈਂ ਭਾਈਵਾਲ ਨਾਲ ਮਸ਼ਵਰੇ ਕਰਾਂਗਾ। ਅਦੇ ਕਿਹ ਪ੍ਰੋਗਰਾਮ ਹੈ ਸਈਆਦਾ ਦੇ ਬਈਅਤ ਮੰਗਦੇ ਹੁਣ ਕਮੀਨੇ ਕੋ ਆਖ ਬਤੂਲ ਦਾ ਪੁੱਤਰ ਪਿਆ ਦੇ ਬਈਅਤ ਮੰਗਣੀ ਗਈ ਬੰਦ ਕਮਰਾ ਮੁਕਰਰ ਨਾ ਕਰ ਖੁੱਲਾ ਮੈਦਾਨ ਮੁਕਰਰ ਕਰ ਇਹੋ ਜਿਹੀ ਬਈਅਤ ਕਰਾਂ ਅੱਜ ਤੂੰ ਗਿਣ ਕੇ ਕਿਆਮਤ ਤੱਕ ਤੈਂ ਜੇ ਕਹਿ ਕਮੀਨੇ ਕੋ ਮੰਗਣੀ ਨਾ ਪਵੇ ਮੈਂ ਜੇ ਕਹਿ ਕੋ ਗਲਤੀ ਨਾ ਪਵੇ ਇਹ ਮਕਸਦ ਹੈ ਤਿਆਰੀ ਦਾ। ਹੁਣ ਜੇ ਰੋਣ ਦੀ ਨੀਅਤ ਨਾਲ ਟੁਰ ਆਇਓ
آدن حسین تلے دوجی گالی لکھی ہوئی ہے سیادہ دے ہوئی جان نا لیکن تیری زبانی سننا چاہنا حسین لکھا ہوئے اگر حسین بیعت نہ کرے تو وطن چھوڑا ہو ہائے ہائے سیادہ دے آج ٹور ہوئے سن ایویں اٹھی جان دے ارادہ کی تنے مروان کمینہ سارے بے شمار کرو اے وضو کریندہ بیٹھا آئی این وضو دے بہانے تے اشارہ کیتے جو حسین دا سر قلم کرو نگاہ امامت نال حسین ڈٹھے تکبیر دی آواز بلند کیتی اللہ اکبر اللہ جانے دروازہ علی کھولے حسن کھولے یا عباس کھولے جڑے غازی دے مرید بیٹھے ہو اتنے جوش چاہے عباس اگر حسین نہ رکیندا عباس کہیں کو جیندہ نہیں چھوڑنا ہن میں دیکھ ساں کہندا ہاتھ قبر حسین تے نہیں آندا تے عباس کو روکنا ہویا نا حسین کوئی کام نہیں کریندا ہکا کام کریندا آئی سجا ہاتھ داڑھی تلے رکھیا ایویں سینے تے دوجا ہاتھ رکھیا کہ عباس مرو دیکھ میں تیرا کربلا دا غریب ہاں عباس جے جنگ کرنی ہوے او زینب دیاں بہنیں نہیں ہیں عباس مر دیکھ سی میں تیرا کربلا دا مسافر کارا ماتم دی تیاری ہن وین چسون نوکری تمام سونے اسو آ گئے سونے مکان میں نہیں سوچا جو ابتدائی مجلس سی تو اتنا رو باسے بہرائن اکھاں وسدیاں نہیں وطن چھوڑنا سوکھا نہیں سارے ہاشمی چند ویڑ گئے عباس دے مولا انہ کو نہ ڈسے سو میں کچھ ڈسو اندر جو گئے ہو کیا بنی ہے روندے ویندے ہو ڈسے دے کچھ نہ ہو سیادہ دے وعدہ کر رہے ہیں آج ٹرو ایسے سنی شیعہ دا مشترکہ مجمع روان والے پتہ نہیں کتھوں کتھوں آئے بیٹھن جڑے ہنج ودے گلیندن پتہ نہیں کتھوں کتھوں آئے بیٹھن لوگ اعتراض کریندن عامر بھرا جو شیعہ روندن ایک کیوں نہیں آدھے جو شیعہ جیندے کیوں آدھن شیعہ مر نہ ونجن میری پوری شیعہ قوم اس سے ہک جملے تے ساری زندگی ماتم کرے نا تے رو رو کے ایسا مر ونجوں حق ادا نہیں تھیندا کیرہ جملہ حسین کو بہن کو لوینے کمینے دے دربار اچ پہنچ دیں گل بات کر کے واپس آنے حسین کو لگن ترائے گھنٹے چلو توارے کو دسی تکھنا توارے کو چپوش دا کتنے لگن بابا کتنے جیرے پچھلے بیٹھے ہو کتنے گھنٹے ترائے گھنٹے اوہیں کھڑی آئی بی بی آدھی ہے کیا بڑیے سیادہ دے بین نانے دی امت نال وعدہ کرایا میں مغرب دی نماز مدینے نہیں پڑھا میں آج لگا وجنے بی بی آدھی ہے کلا پیا وین کلا پیا وین نا بین برا برا واندے زورے کمروں نے برا وان کنال گھدی وین نانے بابے حسن ویر جزا بھی گھدی وین بی بی آدھی اچھڑے مرد پویں دے ہو سیدہ دے تیریاں بھر جائیاں نا بی بی آدھی اچھڑے مرد پویں دے ہو سیدہ دے تیریاں بھر جائیاں شاباش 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 بی بی آدھی ڈھیر سارا قافلہ ہوئی بہن دی دعائی حسین تڑے ہی برے کافلے چھک میں دی جا کوئی نی نہ روح آر کہیں دی جا ماما لی چونی ہے تڑی جا میڑی آنکھی چونی بانی ہے شریعتاں شریعت دکھا در وطن پیا چھنے نا اتنے تہی نہیں نے سنگدا جتنے تہی وارے سی جا جات نہ دے بی بی آدھی اترائے گھنڈے نے والا میں کھڑی رہی ہے
बड़े हौसले नाल मुतहमल औखी मंजले मसाइब दी जी नौकर बड़े हौसले नाल भेन टुर पई बिरा दी केरी हालत रोंदा खड़ा है आसमान दड़े क्या दे मैं डाला तेरे दीन को मैं बचाऊं ने मैं को मेरी भेन बचाऊं नहीं नहीं समझ आई तेरे दीन को मैं बचाऊं ने मैं को मेरी भेन इनाल न जुले मिशा न धूर है हुन जरे दीन आले बैठे हो मरी सैन सावरिया वेली जाग के केरा मंजर दिठे जनाबे अब्दुल्ला बिस्तर बीमारी ते सुत वारस को कोई निजिया का दूजे पास आके रोना शुरू की तैसा रोंदी बैठी है अपने आप ही जादी बैठी है जागदा नहीं पिया उनको धूप दे खड़ा है ओ मेरा नाजक बुले मेरा उदयन थक बोली बैंड करके रोन बैंड करके रोना ज्यादा दिशान यो मंजर हुण हाथ खुले रखा है यो मंजर जनाबे अब्दुल्ला दियां दुए धियां दिठे केरा जो माँ मिट्टी ते वहन बैठी करे माँ कुने ने आखा न रो या मातम न कर इक प्यू द सजे रुखसारे ते बोसा दिता है बई खबर रुखसारे चुम गया दिए बेजा कर अब तो वड़ा मीरे पर जाने नर के ये दे गरीब तो नहीं अधियर मिट्टी दिने कचारा बिरा वर्दी भेड़ रोंदी बैठी है सैयदा दे तस्वी पाक मलाइका दी क्यों खाकू ते बह गई है हैरान हाँ मैं तू अब्बास दे दीने क्यों नीर वह दी जी आ मेरे बारवा का अपने मोहिब्बत का गवाह बनवा ए हाथ छला कब्र हुसैन लाल वन मस्ती में दिल पे सख्त सीने के गले जी जे मातम ते जुड़ गए हो जना सवाली को कोई हौसले नाल बाबा बड़े हौसले नाल औखी मंजले मसाइब दी जना सवाली को कोई उबरा हुए उंदे सवाल करण दी जुरत थी दिए वारे जे भाग बन कह दिए हुन दे भी इजाजत ओ चाचे जाया अते देर न कर हिक ना जा सैयदा दे बेशक वान इवें नवान उठ मैं दे ओवेन कदर करे भाई महारा नपण आले मैं दे ओवेन साजो समान मैं दा होए सफर दा मामला है कई शायद ही कमी होए सावरां दा गिलों बिबिया दिया जाच जाए गाली उन्हें नाल करी नहीं है जिन्ना दे पेके गरीब होए बिबिया दिया मैं दाने एक मैं गाली दिने बिबिया दिया मैं दाने एक मैं हुसैन दी मार हाथ सीने दे ए होन रले हो जरा तुम्हारे म्यारे समझ सैयदा दे बेशक वान हाथ खुले रखा है बेशक वान इवें नवान उर्दन वंजे मैडिया जागी रहन मैं देख सा कहंदा हाथ सीने तो नहीं आंदा मिसर वंजे मैडिया जागी रहन
ਤੁਰਕੀ ਵਣੇ ਮੈਰੀਆਂ ਜਾਗੀਰਾਂ ਕਿਸਮਤ ਸ਼ਾਮ ਘੇਰ ਵਣੀ ਅਗੇ ਸ਼ਾਮ ਵਾਲੀ ਲਿਖਦੇ ਮਤਾ ਕਬਰ ਦੀ ਥਾਵ ਗਰੀ ਮੋ ਅਗੇ ਸ਼ਾਮ ਵਾਲੀ ਲਿਖਦੇ ਮਤਾ ਕਬਰ ਦੀ ਥਾਵ ਗਰੀ ਪਵੇ ਸ਼ਾਬਾਸ਼ ਸ਼ਾਬਾਸ਼ ਬਿਨ ਗਨੋ ਬਿਨ ਗਨੋ ਹੁਣ ਬਹਿ ਕੇ ਬਣੇ ਸੇ ਵੀਡੀਓ ਵੀਡੀਓ ਵਾਲੇ ਬਹਿਰਾ ਸਿੰਘ ਫਿੱਕੀ ਜਹਾਜ ਤੇ ਫੋਕਸ ਕਰ ਬਹਿਰਾ ਸਿੰਘ ਡੂ ਵੈਂਡ ਰਹਿ ਗਏ ਮੈਂ ਡਰਦਾ ਖੜਾ ਮੈਂ ਪਰਸਾਂ ਕਿਵੇਂ ਮਾਤਮੀ ਬਰਦਾਸ਼ਤ ਕਿਵੇਂ ਕਰੇ ਸਯਾਦਾ ਦੇ ਬੇਸ਼ੱਕ ਵਾਂਜ ਇਵੇਂ ਨਾ ਵਾਂਜ ਮੇਰਾ ਭਰਾ ਘਰ ਹਾਜ਼ਰ ਰਹੀ ਜਿਹੜੀ ਸ਼ਾਇਦ ਦਿਲਾਂ ਦੀ ਇੱਛਾ ਅਧੀ ਇਵੇਂ ਨਾਚੈਂਦੀ ਭਲੇ ਗਵਾਵਾਂ ਕੁਨਾਲ ਫੇਰ ਅਬਦੁੱਲਾ ਦੇ ਕੌਣ ਗਵਾ ਦੀਏ ਬੀਆ ਕੌਣ ਇਹਨਾਂ ਧੀਆਂ ਘੁਬੇ ਜਿਹੜੀਆਂ ਮਾਤਾਂ ਪਈਆਂ ਕਰਨੀਆਂ ਉਹ ਸੈਣ ਕੁ ਮੁਕਾਣੇ ਹੋਣਾ ਹੀ ਹੋ ਫਿੱਤਰ ਦੀ ਬਾਤ ਤੇ ਭਾਈ ਆਮਿਰ ਸਾਵਰੇ ਜਿਤਨੇ ਅਮੀਰ ਹੋਵੇ ਪੇਕੇ ਗਰੀਬ ਹੋਵੇ ਸਾਵਰਾਂ ਦੇ ਬਰਤਨ ਸੋਨੇ ਚਾਂਦੀ ਦੇ ਹੋਵੇ ਗਰੀਬ ਦੀਦੀ ਕੁ ਪੇਕਾਂ ਦਾ ਦਿੱਤਾ ਮਿੱਟੀ ਦਾ ਪਿਆਲਾ ਪਿਆਰਾ ਲੱਗਦਾ ਬਾਲੇ ਕੁਆਦੀ ਵੱਡੀਆਂ ਦੀਆਂ ਸ਼ਾਮ ਕਰ ਗਿਆ ਹੈ ਤੁਹਾਡੇ ਨਾਨੇ ਦੀ ਗੁਰਬਾਂ ਦੀ ਨਿਸ਼ਾਨ ਜਿਹੜੇ ਮਾਤਮ ਪੈ ਕਰੇਂਗੇ ਉਹ ਮਰੀ ਸੈਣ ਉਨਤੇ ਨਹੀਂ ਗਈ ਜਿਨ ਤੇ ਸਾਵਰਾ ਸੰਦੂਕ ਆਏ ਉਨਹੀਂ ਆਈਏ ਜਿਨ ਤੇ ਪੇਕਾ ਸਮਾਨ ਆਏ ਕਰੋ ਸਵਾਲ ਹੁਸੈਨ ਦਾ ਜਾ ਕੇ ਸਭ ਉਡਾਸ ਕਿਆ ਕਿਆ ਚਾਇਸ ਡੂ ਪੁੱਤਰਾਂ ਦੇ ਚੋਲੇ ਹਾਂ ਮਾਂ ਦੀ ਚਾਦਰ ਛੰਡੇ ਕੇ ਸਰਦ ਰੱਖੀ ਵਾਰਸ ਦੇ ਗੁਰਤ ਬਣ ਕੇ ਦੀ ਇਜਾਜ਼ਤ ਦੇ ਆ ਸਯਦਾ ਦੇ ਬੇਸ਼ੱਕ ਵਾਂ ਮੈਂ ਗੁਲਾਸ ਕਿਆ ਕਿਆ ਚਾਹੀਏ ਅਰਗੇ ਮੇਰੇ ਕੋਲ ਨਾ ਪੁੱਛ ਧੀਆਂ ਕੋਲ ਪੁੱਛ ਜਿਹੜੇ ਧੀਆਂ ਵਾਲੇ ਮਾਤਮੀ ਬੈਠੇ ਹੋ ਅਬਦੁੱਲਾ ਧੀਆਂ ਦਾ ਡਿੱਠਾ ਇੱਕ ਸਜੇ ਜੜੀਏ ਬਈ ਖਬੇ ਜੜੀਏ ਅਧੀਆਂ ਸਾਡੀ ਨਾ ਕੁਝ ਨਹੀਂ ਚਾਇਆ ਇੱਕ ਸਾਡੀ ਨਾਨੀ ਦੀ ਚਾਦਰ ਚਾਹੀਏ ਸਯਦਾ ਦੇ ਦੁਆ ਮੰਗੋ ਚਲਾ ਚਾਦਰ ਬਾਤ ਹੋ ਸਯਦਾ ਦੇ ਦੁਆ ਮੰਗੋ ਜੁੜ ਗਏ ਹੋ ਮਾਤਮ ਤੇ ਜੇ ਜੁੜ ਗਏ ਹੋ ਮਾਤਮ ਤੇ ਆਖਰੀ ਵੈਣ ਆਖਰੀ ਵੈਣ ਆਖਰੀ ਵੈਣ ਇੱਕ ਅਮਲ ਲੈਣਾ ਉਸ ਤੋਂ ਬਾਅਦ ਮੈਂ ਦੁਆ ਚ ਮੰਗਸਾਂ ਇਹ ਅਮਲ ਤੇ ਜ਼ਰੂਰ ਅਮਲ ਕਰੇ ਮੁਲਤਾਨ ਲਿਓ ਸੀਨੇ ਦਾ ਮਾਤਮ ਸਯਦ ਸਜਾਦ ਦੀ ਸੁਨਤ ਜਾਨੂ ਦਾ ਮਾਤਮ ਆਦਮ ਨਬੀ ਦੀ ਸੁਨਤ ਮਿੰਨਤ ਖੜੇ ਨਾ ਤੁਹਾਡਾ ਮਹਿਮਾਨ ਕਹੇ ਦਾ ਪੁੱਤਰਾ ਕਹੇ ਦਾ ਵੀਰਾ ਮੈਂ ਮਿੰਨਤ ਪਿਆ ਕਰੇ ਨਾ ਮਾਤਮ ਤੇ ਦਿਲ ਕਰੀ ਮੂੰਹ ਦਾ ਮਾਤਮ ਕਰ ਔਖਾ ਵੈਣ ਮੇਰੀ ਸੈਣ ਆਪਣੇ ਸ਼ਾਹਜ਼ਾਦੇ ਕੋ ਹੁਕਮ ਦਿੱਤਾ ਵੰਜ ਮੇਰਾ ਲਾਲ ਮਾਮੇ ਗੁਆ ਕੀ ਇਜਾਜ਼ਤ ਮਿਲ ਗਈ ਏ ਘਿੰਨਣ ਲੱਗਾ ਕਿਹੜਾ ਮਾਤਮੀ ਇਹਦਾ ਹੱਥ ਨਹੀਂ ਆਉਂਦਾ ਸੀਨੇ ਤੋਂ ਸ਼ਾਹਜ਼ਾਦੇ ਆ ਕੇ ਦੱਸੇ ਹੁਸੈਨ ਕੱਲਾ ਨਹੀਂ ਆਇਆ ਸਾਰੇ ਹਾਸ਼ਮੀ ਨਾਲ ਆਏ ਅਬਦੁੱਲਾ ਆਂਦਾ ਦਿੱਠੇ ਬਿਸਤਰੇ ਬਿਮਾਰੀ ਤੂੰ ਉੱਠੀ ਖੜੇ ਸਯਾਦਾਦੇ ਨਾ ਉੱਠੀ ਦੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰ ਅਬਦੁੱਲਾ ਦੇ ਕੋਈ ਮਿਹਰਬਾਨੀ ਨਹੀਂ ਕੋਈ ਸ਼ੁਕਰੀਆ ਨਹੀਂ ਮੇਰਾ ਇੱਕੋ ਮੁਤਾਲਬਾ ਹੈ ਸਯਾਦਾਦੇ ਕਿਹੜਾ ਆਦੇ ਜਿਵੇਂ ਗਿਣਣਾ ਇਵੇਂ ਪੁੱਛੋ ਮਣੀ ਆਵਾਏ ਸਯਾਦਾਦੇ ਬਲ ਜੁਲਾ ਇੱਕੋ ਗਿਣਣ ਕੱਲਾ ਸਜਾਦਾ ਉਹ ਮੈਂ ਕਰਬਲਾ ਕੁਛ ਵਜਣਾ ਉਹ ਮੇਰੀ ਭੀੜ ਸ਼ਾਮ ਸਭ ਮਾਤਮ ਹੈ ਹੁਸੈਨ ਜੀ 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 ਸਯਦਾ ਦੇ ਵਾਲ ਜਿਲਾ ਇੱਕ ਗਿੰਨਰ ਗੱਲਾਂ ਸਜਾ ਅੱਛਾ ਅੱਛਾ ਇਹ ਮਾਤਮੀ ਇਜਾਜ਼ਤ ਰਹੇ ਮੈਨੂੰ ਤਾਂ ਵੈਣ ਸੁਣਾਵਾਂ ਸੁਣਾਵਾਂ ਮੈਂ ਇਹ ਮੈਡਾ ਜੁਮਲਾ ਨਹੀਂ ਮੌਲਾ ਸਿਹਤ ਦੇਵੇ ਅਲਾਮਾ ਤਾਲਿਬ ਜੌਹਰੀ ਉਹਨਾਂ ਨਿਸ਼ਤਰ ਪਾਰ ਕਰਾਚੀ ਜੁਮਲਾ ਅਦਾ ਕੀਤੇ ਜੁਮਲਾ ਬੜਾ ਔਖਾ ਇਹ ਮਾਵਾਂ ਕਿਵੇਂ ਬਰਦਾਸ਼ਤ ਕਰੇ ਸਨ ਉਹਨਾਂ ਫਰਮਾਏ ਨਾਨੇ ਦੀ ਕਬਰ ਤੇ ਆਏ ਪਤਾ ਲੱਗਦਾ ਜੋ ਇਮਾਮ ਹੈ
حسن دے روزے تے آیا گفتار اور رفتار تو پتہ لگدا اے جو امامت پیانی ہے انہاں فرمایا جدا ماں دی قبر تے آیا غریب کھڑا نہیں ماں دی قبر تے جھن پی آیا قبر کوان اللہ کیا دے تاڈا چھیکڑی کرن او سلام آیا نالے آیا کرن اے سوال اے تو ماں جو ہے تے کو دس مدام او تاڈا چھیکڑی کرن چھیکڑی کر سلام آیا نالے آیا کر سوال عبادت قبول فرما میں سوائے